जवान सन कठे बैठे आपस मशवरा करते यार हजूर नाल प्यार बड़ा है की गिफ्ट पेश करिए हुजूर ते तिन्ने मशवरा ही करदे ने कि यार जे हुजूर को गिफ्ट पेश करना है ते क्यों ना अपनी जान पेश करिए वाह ए नौजवानों क्या नौजवान सुन लो क्या उना दीयां जवानियां सी क्या उना दा मकाम क्यों ना यार हुजूर नु जान दा नजराना पेश करिए मगर ठीक है तिन्ने तैयार होए ते रूम दे मुल्क च जंग जारी सी ਤਿੰਨੇ ਉੱਥੇ ਚਲੇ ਗਏ ਜੰਗ ਸ਼ੁਰੂ ਹੋਈ ਅੱਲਾਹ ਪਾਕ ਦੀ ਕੁਦਰਤ ਕਿ ਤਿੰਨੂੰ ਇਕੱਠੇ ਕੈਦ ਹੋ ਗਏ ਜਦੋਂ ਤਰਾਵੇ ਬਰਾਕ ਇਕੱਠੇ ਕੈਦ ਹੋ ਗਏ ਬਾਦਸ਼ਾਹ ਦੇ ਸਾਹਮਣੇ ਕੈਦੀ ਪੇਸ਼ ਹੁੰਦੇ ਗਏ ਉਹ ਫੈਸਲਾ ਕਰਦਾ ਗਿਆ ਜਦੋਂ ਤਿੰਨ ਨੌਜਵਾਨ ਆਏ ਤੇ ਤਿੰਨੇ ਜਵਾਨ ਤੇ ਤਿੰਨੇ ਸੋਹਣੇ ਹੁਸਨ ਲਾਟਾਂ ਮਾਰੇ ਪਿਆ ਜਵਾਨੀ ਦਾ ਹੁਸਨ ਹੁੰਦਾ ਹੈ ਜਵਾਨ ਫਿਰ ਅਰਬ ਦੇ ਫਿਰ ਹਜ਼ੂਰ ਦੇ ਗੁਲਾਮ ਹੁਸਨ ਤੇ ਨੂਰਨ ਅਲਾ ਨੂਰ ਸੀ ਵੇਖਿਆ ਤੇ ਉਹ ਬਾਦਸ਼ਾਹ ਕਹਿੰਦਾ ਯਾਰ ਮੇਰਾ ਦਿਲ ਨਹੀਂ ਕਰਦਾ ਤੁਹਾਨੂੰ ਜਲਾਵਾਂ ਤੁਸੀਂ ਹਜ਼ਰਤ ਈਸਾ ਦਾ ਕਲਮਾ ਪੜ ਲਓ ਮੈਂ ਤੁਹਾਨੂੰ ਛੱਡ ਦਿਆਂ ਤੁਹਾਨੂੰ ਮਾਫ ਕਰ ਦਿਆਂ ਇਹ ਗੱਲ ਕਿਉਂ ਕਿਹਾ ਈਸਾ ਦਾ ਕਲਮਾ ਪੜੋ ਮੈਂ ਤੁਹਾਨੂੰ ਮਾਫ ਕਰ ਦਿਆਂ ਹਜ਼ਰਤ ਅਲੀ ਵਕਾਰ ਤੇ ਬੋਲ ਕੇ ਆਂਦੇ ਨੇ ਜਿਸ ਦਿਲ ਅੰਦਰ ਇਸ਼ਕੇ तेन अजे पता ही नहीं लगा मोहम्मद गुलाम जिंदगी तू ज्यादा मौत नाल प्यार कर अजे यही समझ नहीं आई इस्लाम और पाक फौज की शान या फरमाया ने गुलामाने मोहम्मद जान देने से कट जाए या रह जाए वो कुछ परवाह नहीं करते दिल रखी मांग पहाड़ा हो भाई हुण डोली ना मारी तेरी भैण आ गई है साडी भी आउंदी ते असां भी इंज जाणा नबी दे नाम ते जान देनियां ते हस के दे वीर नूं पता लग जाए नबी दे नौकर किड्डी उच्ची शान फरमाया जे आशिक होए ते इश्क कमावे ते दिल रखी मांगे पा
ਜੇ ਪੱਕੇ ਹੁੰਦੇ ਤਾਂ ਕਦੋਂ ਤਿਲਕ ਲਾਉਂਦਾ? ਕੋਈ ਚੌਲਾਂ ਤੇ ਤਿਲਕ ਜਾਂਦਾ, ਕੋਈ ਹੁਸਨ ਤੇ ਤਿਲਕ ਜਾਂਦਾ, ਕੋਈ ਨੌਕਰੀ ਤੇ ਤਿਲਕ ਜਾਂਦਾ, ਕੋਈ ਵੀਜ਼ੇ ਤੇ ਤਿਲਕ ਜਾਂਦਾ। ਬੰਦੇ ਤਿਲਕ ਜਾਂਦੇ ਨੇ ਪਰ ਪੱਕੇ ਨਹੀਂ, ਕੱਚੇ ਤਿਲਕ ਲੱਗਦੇ। ਸਮਝ ਆਈ ਹੈ ਹਜ਼ਰਤ? ਉਹ ਘਰ ਲੈ ਗਿਆ ਤੇ ਉਹਦੀ ਬੇਟੀ ਬੜੀ ਖੂਬਸੂਰਤ ਸੀ। ਉਹਨੇ ਆਖਿਆ, ਪੁੱਤਰ ਆ ਮੁੰਡਾ ਦੀਵਾਨੇ ਤੈਨੂੰ ਤੇ ਜ਼ਰਾ ਲੈਣ ਤੋਂ ਲਾ, ਮੈਂ ਬਾਦਸ਼ਾਹ ਕੋਲ 17 ਦਿਨਾਂ ਦੀ ਮੋਹਲਤ ਲੈ ਕੇ ਆਇਆ। ਉਸ ਆਖਿਆ, ਅੱਬਾ ਜੀ ਇੱਕ ਮੁੰਡੇ ਵਾਸਤੇ 7 ਦਿਨ ਯਿਸੂ ਦੇ ਤਾਂ ਕਈ ਤਿਲਕ ਕੋਈ ਨਹੀਂ ਸਮਝ ਆਈ। ਉਸ ਆਖਿਆ, ਪੁੱਤਰ ਪੱਕੇ ਬੜੇ ਨੇ। ਉਸ ਆਖਿਆ, ਅੱਬਾ ਜੀ ਕੀ ਕਰਦੇ ਹੋ? ਮੈਂ ਸਵੇਰੇ ਰਿਜ਼ਲਟ ਜਾਣਾ। ਰਾਤ ਹੋਈ, ਨੌਜਵਾਨ ਆਪਣੇ ਕਮਰੇ 'ਚ ਬੈਠਾ, ਉਹ ਲੜਕੀ ਬਣਾਓ ਸ਼ਿੰਗਾਰ ਕਰਕੇ, ਬੜਾ ਅੱਛਾ ਬੜਾ ਮੇਕਅਪ ਕਰਕੇ ਉਸ ਨੌਜਵਾਨ ਦੇ ਕਮਰੇ 'ਚ ਆਈ ਬਹਿ ਗਈ। ਉਹ ਹੁਣੇ ਤੱਕਦਾ ਹੈ, ਉਹ ਹਾ ਨਬੀ ਦਾ ਨੌਕਰ। ਹਜ਼ੂਰ ਦੀ ਬਾਰਗਾਹ ਦਰੂਦ ਪਿਆ ਬੜ ਬੜ ਬੜ। ਰਾਤ ਸਾਰੀ ਲੰਘ ਗਈ, ਉਹਨੇ ਤੱਕੀ। ਅਲਾਮਾ ਇਕਬਾਲ ਬੋਲੇ, ਦਿਆ ਫਰਮਾਨ ਨੇ, ਦਿਲ ਸੋ ਖਾਲੀ ਹੈ ਲਿਖੇ ਪਾਕ ਨਹੀਂ, ਦਿਲ ਸੋਜ ਸਖਾ ਨਿਗਹ ਪਾਕ ਨਹੀਂ, ਦਿਲ ਸੋਜ ਖਾਲੀ ਹੈ ਨਿਗਾਹ। ਅੱਜ ਕਿਸੇ ਦੀ ਨਿਗਾਹ ਪਾਕ, ਵਜੂਦ ਪਾਕ ਹੋਵੇ, ਨਿਗਾਹ ਪਾਕ ਹੋਵੇ, ਤਹਾਰਤ ਕਿਨੂੰ ਆਂਦੇ ਨੇ? ਉਹ ਤਹਾਰਤ ਹੋਏ, ਤੇਰੀ ਜ਼ੁਬਾਨ ਵੀ ਪਾਕ ਹੋਵੇ, ਤੇਰੀ ਨਿਗਾਹ ਵੀ ਪਾਕ ਪਾਕ। ਇਕਬਾਲ ਫਰਮਾਉਂਦੇ ਨੇ, ਦਿਲ ਸੋਜ ਸਖਾਲੀ ਹੈ ਨਿਗਹ ਪਾਕ ਨਹੀਂ ਹੈ, ਫਿਰ ਇਸ ਮੇ ਅਜਬ ਕਿਆ ਹੈ ਕਿ ਤੋ ਬੇਪਾਕ ਜਬ ਕਿਆ ਹੈ ਕਿ ਤੂੰ ਪੇ ਪਾਕੇ ਨਹੀਂ ਹੈ? ਕਿਆ ਖਬਰ ਸੂਫੀਓ ਮੁੱਲਾ ਮੇਰੇ ਜਨੂਨ ਕੀ, ਉਲਟਾ ਤੋ ਸਰੇ ਦਾਮਨ ਵੀ ਅਭੀ ਜਾਗੇ ਨਹੀਂ ਮੋਮਨ ਚਾਪਾਜ ਕੀ ਮੀਰਾਸ, ਮੋਮਨ ਜੋ ਸਾਹਿਬ
لاک نہیں ہے بڑی توجہ کرنا میں رات ساری لنگ گئی ساری رات لنگ گئی حضرات علی وقار رات ساری گزر گئی نوجوان نے تکیا ہی نہیں دوجی رات آئی کڑی مڑ بناؤ سنگار کر کے آئی نوجوان نے اکھاں بند کیتیاں ہوئیاں نہیں رات دوجی وی لنگ گئی تیجی چوتھی سات لنگ گئیاں نے آکھیا پا مولا تو ہور لے حضرات نے کیا پا ایک باری مولت اور لے انہیں پھر مولت لے کے آئی دن اکی لنگ گئے دن اکی لنگ گئے انہیں تکیا کہ سکی دن آرودا کی تہیے وے پامے سوڑے ملنے ہزار دے اسینی آر وٹانا حضرات تیری وقار نوجوان نے اکھاں بند کی دیاں یعنی تے کڑی بول کے اندھی اور نوجوانا لوگ میری ایک جھلک ویکھن نوں ترس دے نے ایک واری تک تے صحیح جا تے جوان بول کے اندھے کملیے تیرے لوت تاں تک تاں جے میرے یار تو سونا کوئی اور ہوئے حضرات علی وقار نے کہا تیرے لوٹے تاں تک کہ میرے یار ورگا کوئی اور ہوے اج کل دے نوجواناں نوں کون سمجھائے جوان او نہیں ہوندا جڑا ہر کسے لو تکے جوان ہوئے جتے لوہار کوئی تکے تے او صرف حضور لو تلو تلو اے دب کے بول اے سبحان اللہ ایتھے ہن تے منڈے صرف تکن واسطے گھروں نکل نکل سمجھ آئیے کوئی او کناں دیاں بہناں نوں تکدے نوں ناں دیاں بہناں کوئی اور تکدا پیو او گلا گالے سچی اے اون باویں اسی اکھاں نٹھی رکھیے گل تے مڑے نہیں جے کسے دی بہن لو تساں ویکھنا تے مڑ تواڈی بہن تے کیڑا سات فردے نے اوناں دل وی تے کسے ویکھنا ہی نہیں تے چلو ٹھیک ہے جے اس بغیرتی تے راضی ہے لوگا کیتی رکھنے جی مومن ہوئی ہندے میاں جیندے وچ غیرت ہو جیڑے وچ غیرت نہ ہوے او کیڑا مومن تے جے چاہنا ہے نا تیری بہن لو تے ماں لو تے دین لو کوئی نہ تکے تے تو بھی نہ تک کڈی سوکھے ہو سکدا ہے حضرات علی وقار نے تکی ہی نہیں اکیویں رات آ گئی انہیں آکھیا ایک واری جھلک تے تا انہیں آکھیا تیرے لوتاں تک تاں جے میرے یار تو کوئی سونا ہوے انہیں کہا تیرا یار ایڈا ہی سونا انہیں کہا ہاں میرا یار ایڈا ہی سونا ہے تیرا یار کیویں نظر آندا ہے انہیں کہا بڑا سوکھا دس پیندا ہی میرے یار نو ویکھن دی اوکھے کوئی نہیں بندے اکھاں کھول کے ویندے نے میرا یار اکھاں بند کریاں وی نظر آ جاندا ہے حضرات علی وقار نے کہا تیرے یار نو ویکھن دا طریقہ کی ہے انہاں کہیا جتھے میں بیٹھا واں وضو کر کے ایتھے بو انہیں وضو کر لیا انہیں کہا ٹھیک ہے نوجوانا مڑ جی رہے ایڈا سونے او میں نوی وہ کھاتے سہی نوجوان بے گیا ہے بے کے مدینے علمو کر کے اردے کھلی رکھیں گے میں نے نوالی باری اڈیک سن مدنی جی تیرے دیدار دی واسطے میں اے دل نہیں تکیا ہن گل میں کیتی اے سونے آئے کجل کے نو وی دکھانا مینو وی وہ کھلی رکھی ہے میں نے والے باری اٹھیک سن مدنی دی قدو میرا دل اج دھک دھک کردہ
ਤੀਕ ਸਨ ਮਦਨੀ ਹਜ਼ਰਾਤ ਦੀ ਵਕਾਰ ਨੌਜਵਾਨ ਬੋਲ ਕੇ ਆਉਂਦਾ ਕਮਲੀ ਵਾਲਿਆ ਸੋਹਣਿਆ ਤੇਰੇ ਗੁਲਾਮ ਨੇ ਵਾਅਦਾ ਕਰ ਲਿਆ ਲਾਜ ਰੱਖ ਲਈ ਹਜ਼ਰਾਤ ਦੀ ਵਕਾਰ ਨੌਜਵਾਨ ਨੇ ਆਖਿਆ ਆ ਜਾਵੇ ਜਾ ਮੈਂ ਵਜ਼ੂ ਕਰ ਲਿਆ ਜਿੱਥੇ ਮੁੰਡਾ ਬੈਠਾ ਸੀ ਨਾਲ ਉਹਨੂੰ ਵੀ ਬਹਾ ਲਿਆ ਬਹਾ ਕੇ ਨਾਲ ਉਹਨੇ ਆਖਿਆ ਪਰ ਮੇਰੇ ਨਬੀ ਦਾ ਕਲਮਾ ਲਾ ਇਲਾ ਹਜ਼ਰਾਤ ਦੀ ਵਕਾਰ ਕਲਮਾ ਪੜਾਇਆ ਜਦੋਂ ਕਲਮਾ ਪੜਾਇਆ ਇਹਦੇ ਲਬਾਂ ਤੇ ਮੁਹੰਮਦੁਰ ਰਸੂਲ ਲਾਇਆ ਉਹਦੇ ਆਮਿਨਾ ਦੇ ਲਾਲ ਨੇ ਨੂਰਾਨੀ ਮੁਖੜਾ ਵਿਖਾਇਆ ਹਜ਼ਰਾਤ ਦੀ ਵਕਾਰ ਦੋਵੇਂ ਨਿਕਲੇ ਨੇ ਬਾਹਰ ਤੇ ਲੜਕੀ ਘੋੜੇ ਲੈ ਕੇ ਆਈ ਉੱਤੇ ਬੈਠੇ ਜਦੋਂ ਸ਼ਹਿਰ ਤੋਂ ਬਾਹਰ ਨਿਕਲੇ ਪਿੱਛੋਂ ਕਰਦੋ ਗੁਬਾਰ ਉੱਡਣ ਦੀ ਆਵਾਜ਼ ਆਈ ਉੱਡਦਾ ਪਿਆ ਘੋੜੇ ਦੌੜਨ ਦੀ ਆਵਾਜ਼ ਆਈ ਗੁਬਾਰ ਉੱਡਦਾ ਪਿਆ ਕੁੜੀ ਆਖਿਆ ਲੱਗਦਾ ਸਾਡੀ ਖਬਰ ਹੋ ਗਈ ਹੈ ਮੁੰਡੇ ਆਖਿਆ ਘਬਰਾਣਾ ਨਬੀ ਦੇ ਨੌਕਰ ਡਰੇ ਹੀ ਕਦੀ ਨਹੀਂ ਰੁਕੇ ਤੇ ਵੇਖਿਆ ਕੀ ਹੈ ਬੜੀ ਤਵੱਜੋ ਮੰਦਰ ਕੀ ਵੇਖਿਆ ਸਾਹਮਣੇ ਉਹ ਦੋਵੇਂ ਪਿਰਾ ਜਿਹੜੇ ਕੜਾ ਦੇ ਅੰਦਰ ਗਏ ਸਨ ਘੋੜਿਆਂ ਤੇ ਸਵਾਰ ਆਏ ਨੇ ਵਲਾ ਤਕੂਲੂ ਲੇ ਮੈਂ ਯੁਕਤਲ ਫੀ ਸਬੀਲਿਲਾਹ ਅੰਬਾਦ ਕੁੜੀ ਪੁੱਛਦੀ ਏ ਇਹ ਤੇ ਤੇਰੇ ਉਹੀ ਪਿਰਾ ਨੇ ਜਿਹੜੇ ਕੜਾ ਦੇ ਅੰਦਰ ਜਿਨ੍ਹਾਂ ਦੀਆਂ ਹੱਡੀਆਂ ਵੀ ਜਲ ਗਈਆਂ ਸਨ ਤੇ ਮੁੰਡਾ ਮੁਸਕਰਾ ਕੇ ਆਂਦਾ ਏ ਕਮਲੀਏ ਇਹੀ ਤੇ ਮੇਰੇ ਯਾਰ ਦੀ ਸ਼ਾਨ ਏ ਜਿਹੜਾ ਉਹਦੇ ਨਾਂ ਤੇ ਮਰ ਜਾਏ ਸਹੀ ਮਰਨ ਹੀ ਨਹੀਂ ਦਿੰਦਾ ਜਿਹੜਾ ਉਹਦੇ ਨਾਂ ਤੇ ਮਰੇ ਸਹੀ ਮਰਨ ਹੀ ਨਹੀਂ ਦਿੰਦਾ ਇਹੀ ਤੇ ਸ਼ਾਨ ਮੇਰੇ ਆਖਿਆ ਆਓ ਭਾਈ ਕਿੱਧਰ ਆਏ ਹੋ ਫਰਮਾਇਆ ਨਾਲੇ ਮੁਬਾਰਕ ਦੇਣ ਆਇਆ ਪੱਕਾ ਰਿਹਾ ਹਜ਼ੂਰ ਫਰਮਾਉਂਦੇ ਨੇ ਮੇਰੇ ਨਾਂ ਤੇ ਪੱਕੇ ਰਹਿਣ ਵਾਲਿਆ ਜਦੋਂ ਪੁਲਿਸ ਰਾਸ ਤੋਂ ਗੁਜ਼ਰੇਗਾ ਮੁਹੰਮਦ ਅਰਬੀ ਤੈਨੂੰ ਪੱਕਿਆਂ ਰੱਖਣਗੇ ਉੱਥੇ ਤੈਨੂੰ ਸਾਬਤ ਕਦੇ ਵੀ ਨਸੀਬ ਸੀ ਨਾਲੇ ਸਾਨੂੰ ਹਜ਼ੂਰ ਨੇ ਫਰਮਾਇਆ ਜਾਓ ਇਹਨੂੰ ਦੱਸ ਕੇ ਆਓ ਕਿ ਗੈਰ ਮਹਿਰਮ ਦਾ ਇਕੱਠਿਆਂ ਸਫ਼ਰ ਕਰਨਾ ਜਾਇਜ਼ ਨਹੀਂ ਹਜ਼ੂਰ ਫਰਮਾਉਂਦੇ ਨੇ ਤੁਹਾਡਾ ਨਿਕਾਹ ਪੜਾਉਣਾ ਹੈ